Hello guys, welcome to my YouTube channel. ਅੱਜ ਆਪਾਂ ਸੋਨਾ ਜਾਂ ਨੀਲਾਟ ਕਰਾਂਗੇ। तो प्लीज़ है ना प्लीज़ सब्सक्राइब लाइक शेयर कमेंट जरूर करिया करो। इदा बंदे ਨੂੰ ਥੋੜਾ ਜਿਹਾ ਹੌਸਲਾ ਹੁੰਦਾ ਕਿ ਆਪਾਂ ਇੰਨੀ ਮਿਹਨਤ ਕਰ ਰਹੇ ਹਾਂ, ਕਿ ਆਪਾਂ ਨੂੰ ਫੋਲੋ ਕਰ ਰਹੇ ਆ, ਲੋਕ ਲਾਈਕ ਕਰ ਰਹੇ ਆ। ਜੇ ਮੈਂ ਕੋਈ ਗਲਤੀ ਕਰਾਂ ਪਲੀਜ਼ ਮੈਨੂੰ ਦੱਸਿਓ ਹੈ ਨਾ। ਮੈਂ ਹੁਣੇ ਇਹ ਕੰਮ ਥੋੜਾ ਟਾਈਮ ਪਹਿਲਾਂ ਹੀ ਸ਼ੁਰੂ ਕੀਤਾ ਆ। ਔਰ ਸਭ ਤੋਂ ਔਖੀ ਮੈਨੂੰ ਐਡੀਟਿੰਗ ਲੱਗਦੀ ਹੈ। ਤੁਹਾਨੂੰ ਪਤਾ ਨਹੀਂ ਉਸ ਕੰਮ ਨੂੰ ਵੀ 1.5-2 ਘੰਟੇ ਆਰਾਮ ਨਾਲ ਲੱਗ ਜਾਂਦੇ ਆ। ਜਿਹੜੇ ਕਰਵਾਉਂਦੇ ਆ, ਜਿਹੜੇ ਖੁਦ ਕਰਦੇ ਉਹਨਾਂ ਨੂੰ ਵੀ ਇਹ ਚੀਜ਼ ਪਤਾ ਹੋਊਗਾ ਨਾ, ਜੋ ਕਰਵਾਉਣ ਜਾਂਦੇ ਉਹਨਾਂ ਨੂੰ ਵੀ ਇਹ ਚੀਜ਼ ਦਾ ਬਹੁਤ ਚੰਗੀ ਤਰ੍ਹਾਂ ਪਤਾ ਹੋਊਗਾ। ਸੋ ਇਹ ਮੈਂ 3D ਗਲੂ ਲਈ ਆ। ਇਹਦੇ ਨਾਲ ਤੁਸੀਂ ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ ਆ ਤੁਸੀਂ ਉੱਦਾਂ ਵੀ ਇਹਦੀਆਂ ਲਾਈਨਾਂ ਬਣਾ ਸਕਦੇ ਆ। ਇਹ ਬਹੁਤ ਹੀ ਪਿਆਰਾ ਲੱਗਦਾ ਆ। ਮੈਂ ਇੱਕ ਬੈਂਡਰ ਕਲਰ ਦਾ ਬੇਸ ਕੋਡ ਲਿਆ ਹੈ। ਔਰ ਸਭ ਤੋਂ ਮੇਨ ਗੱਲ ਇਹ ਹੁੰਦੀ ਹੈ ਜਦੋਂ ਤੁਸੀਂ ਲਾਈਕ ਕਰਦੇ ਆ, ਕਮੈਂਟ ਕਰਕੇ ਫਿਰ ਥੋੜ੍ਹਾ ਹੌਸਲਾ ਵੀ ਹੁੰਦਾ ਆ ਵੀ ਹਾਂ ਕਿ ਤੁਸੀਂ ਚੀਜ਼ ਨੂੰ ਪਸੰਦ ਕਰ ਰਹੇ ਆ। ਔਰ ਉਸਨੂੰ ਜਿੰਨਾ ਟਾਈਮ ਲੱਗਦਾ ਉਸ ਤੋਂ ਜ਼ਿਆਦਾ ਟਾਈਮ ਤਾਂ ਵੀਡੀਓ ਐਡੀਟਿੰਗ ਕਰਨ ਨੂੰ ਲੱਗ ਜਾਂਦਾ ਆ। ਔਰ ਮੈਂ ਜੋਬ ਵੀ ਕਰਦੀ ਹਾਂ ਨਾਲ, ਮੇਰੀ 8-9 ਘੰਟਿਆਂ ਦੀ ਜੋਬ ਹੁੰਦੀ ਆ। ਉਸ ਤੋਂ ਬਾਅਦ ਵਿੱਚ ਫਿਰ ਮੇਰੇ ਕੋਲ ਜਿੰਨਾ ਵੀ ਸ਼ਾਮ ਨੂੰ ਥੋੜ੍ਹਾ ਬਹੁਤਾ ਟਾਈਮ ਬਚਦਾ ਮੈਂ ਉਹਦੇ ਵਿੱਚ ਕੋਸ਼ਿਸ਼ ਕਰਦੀ ਹਾਂ ਕੋਈ ਨਾ ਕੋਈ ਨੇਲ ਸੈਟ ਰੈਡੀ ਕਰਨ ਦੀ। ਇਹ ਔਂਬਰੇ ਆਪਾਂ ਕਰ ਰਹੇ ਹਾਂ। ਸੋ ਮੈਂ ਵਾਈਟ ਪੇਂਟ ਲਿਆ ਵਾ। ਮੈਂ ਜੈਲ ਪਾਲਿਸ਼ ਨਹੀਂ ਯੂਜ਼ ਕੀਤੀ, ਇਹਦੇ ਵਾਸਤੇ ਵਾਈਟ ਪੇਂਟ ਯੂਜ਼ ਕਰਿਆ ਵਾ। ਔਰ ਮੈਂ ਨਾ ਇਸ ਵਿੱਚ ਇੱਕ ਮੈਟ ਕੋਟ ਯੂਜ਼ ਕਰਿਆ ਵਾ ਆਪਣੇ। ਜਦੋਂ ਤੁਸੀਂ ਮੈਟ ਕੋਟ ਲਗਾ ਰਹੀ ਹਾਂ ਮੈਂ, ਤਾਂ ਮੈਂ ਇੱਕ ਇਹਦਾ ਹੋਰ ਵੀ ਤਰੀਕਾ ਲੱਭਾ। ਮੇਰੀ ਨੈਕਸਟ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗੀ ਕਿ ਹਾਂ ਵੀ ਤੁਸੀਂ ਜਿੱਦਾਂ ਕਈ ਕ੍ਰੋਮ ਕਰਦੇ ਆ ਆਪਣਾ ਫੈਲ ਜਾਂਦਾ ਆ ਸਾਈਜ਼ 'ਤੇ। ਮੇਰੀ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਆਈਡੀਆ ਦੇਵਾਂਗੀ, ਇੱਦਾਂ ਦਾ ਦੱਸਾਂਗੀ ਕਿ ਤੁਹਾਨੂੰ ਮੈਟ ਕੋਟ ਯੂਜ਼ ਕਰਨ ਦੀ ਲੋੜ ਨਹੀਂ ਹੈਗੀ ਅਤੇ ਨਾ ਹੀ ਤੁਹਾਨੂੰ ਬਫ ਕਰਨ ਦੀ ਲੋੜ ਹੈ। ਕਿਉਂਕਿ ਕਾਫੀ ਜਾਣੇ ਕਈ ਬਫ ਵੀ ਕਰਦੇ ਆ ਫਿਰ ਵੀ ਉਹਨਾਂ ਦਾ ਜਿਹੜਾ ਕ੍ਰੋਮ ਉਹ ਫੈਲ ਜਾਂਦਾ ਹੈ। ਸੋ ਉਸ ਲਈ ਆਪਾਂ ਇੱਕ ਨਵਾਂ ਤਰੀਕਾ ਲੱਭਿਆ ਵਾ ਜਿਹਦੇ ਨਾਲ ਇਹ ਹੈ ਕਿ ਇੱਕ ਤਾਂ ਤੁਹਾਡਾ ਟਾਈਮ ਦੀ ਬੱਚਤ ਹੋਊਗੀ ਵੀ ਤੁਸੀਂ ਕਿੰਨਾ ਟਾਈਮ ਬਫ ਕਰਨ ਨੂੰ ਲੱਗ ਜਾਂਦਾ, ਫਿਰ ਮੈਟ ਕੋਟ ਵੀ ਕਰਨਾ ਆ, ਪਹਿਲਾਂ ਤੁਸੀਂ ਉਹਨੂੰ ਕਿਉਂ ਕਰਨਾ ਆ, ਕਿੰਨਾ ਟਾਈਮ ਲੱਗ ਜਾਂਦਾ ਨਾ। ਉਹਦੇ ਨਾਲ ਤੁਹਾਡਾ ਜ਼ਿਆਦਾ ਟਾਈਮ ਵੇਸਟ ਨਹੀਂ ਹੋਊਗਾ। ਬਹੁਤ ਈਜ਼ੀ ਜਿਹਾ ਤਰੀਕਾ ਆ। ਸੋ ਮੇਰੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ ਨੂੰ ਜ਼ਰੂਰ ਕਰਿਓ। ਅਤੇ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਵੇਂ ਕਰਨਾ ਵਾ। ਇਹ ਮੈਂ ਬਟਰਫਲਾਈ ਬਣਾ ਰਹੀ ਹਾਂ। ਜਦੋਂ ਤੁਸੀਂ ਇੱਦਾਂ ਦੇਖਦੇ ਹੋ ਫਿਰ ਵਧੀਆ ਲੱਗਦਾ ਹੈ ਕਿ ਆਪਾਂ ਇੰਨੀ ਮਿਹਨਤ ਕਰੀ ਆ ਨਾ, ਮਿਹਨਤ ਦਾ ਫਲ ਆਪਾਂ ਨੂੰ ਮਿਲ ਰਿਹਾ ਵਾ। ਮੇਰੇ ਲਈ ਔਖਾ ਸਭ ਤੋਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰੇ ਲਈ ਇਹੀ ਔਖਾ, ਪਹਿਲੀ ਗੱਲ ਤਾਂ ਵੀਡੀਓ ਐਡੀਟਿੰਗ ਕਰਨੀ ਬਹੁਤ ਮੈਨੂੰ ਔਖੀ ਲੱਗਦੀ ਆ। ਨੇਲਸ ਨਾਲੋਂ ਜ਼ਿਆਦਾ ਔਖੀ ਮੈਨੂੰ ਉਹ ਲੱਗਦੀ, ਪਲੱਸ ਉਹਦੀ ਐਡੀਟਿੰਗ ਕਰਨੀ ਆ ਨਾ। ਅਤੇ ਆਪਾਂ ਹੁਣ ਉੱਪਰ ਕ੍ਰੋਮ ਲਗਾ ਰਹੇ ਹਾਂ। ਇਹਨੂੰ ਚੰਗੀ ਤਰ੍ਹਾਂ ਤੁਸੀਂ ਲਗਾ ਲੈਣਾ ਹੈ, ਬਸ ਇਹਨੂੰ ਸਾਫ਼ ਕਰ ਲੈਣਾ ਬਰਸ਼ ਦੀ ਹੈਲਪ ਦੇ ਨਾਲ। ਮੈਂ ਕੈਟ ਆਈ ਦੇ ਕਲਰ ਜਿਹੜੇ ਵੀ ਤੁਹਾਨੂੰ ਚੰਗੇ ਲੱਗਦੇ ਆ ਤੁਸੀਂ ਪਾ ਸਕਦੇ ਆ। ਮੈਂ ਲਵੈਂਡਰ ਅਤੇ ਬੇਬੀ ਪਿੰਕ ਕਲਰ ਯੂਜ਼ ਕਰਿਆ ਇਸ ਵਾਸਤੇ। ਬਹੁਤ ਮਿਹਨਤ ਲੱਗਦੀ ਆ, ਜਿਹੜੇ ਕਰਦੇ ਆ ਉਹਨਾਂ ਨੂੰ ਪਤਾ ਵਾ ਕਿ ਨੇਲ ਬਹੁਤ ਛੋਟੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਦਾ ਆਪਾਂ ਨੂੰ ਖਿਆਲ ਰੱਖਣਾ ਹੁੰਦਾ ਆ। ਔਰ ਕਦੇ ਤਾਂ ਵੀ ਹੁੰਦਾ ਹੈ ਕਿ ਨੇਲਸ ਕਰਦੇ ਯਾਦ ਹੀ ਭੁੱਲ ਜਾਂਦਾ ਹੈ ਕਿ ਤੁਸੀਂ ਆਪਣੀ ਵੀਡੀਓ ਵੀ ਔਨ ਕਰਨੀ ਆ। ਮੇਰੇ ਨਾਲ ਬਹੁਤ ਵਾਰੀ ਐਵੇਂ ਹੋਇਆ, ਜਦੋਂ ਮੈਂ ਡਨ ਕਰ ਲੈਂਦੀ ਹਾਂ ਮੈਨੂੰ ਉਦੋਂ ਯਾਦ ਆਉਂਦਾ ਕਿ ਵੀਡੀਓ ਔਨ ਕਰਨਾ ਤਾਂ ਮੈਂ ਭੁੱਲ ਹੀ ਗਈ। ਦੇਖੋ ਇੱਦਾਂ ਤੁਸੀਂ ਕਿਸੇ ਲਈ ਵੀ ਨੇਲਸ ਰੈਡੀ ਕਰਨੀ ਹੁੰਦੀ ਆ, ਤੁਹਾਨੂੰ ਔਡਰ ਆਉਂਦਾ ਕੋਈ ਵੀ, ਇੰਨੀ ਮਿਹਨਤ ਲੱਗਦੀ ਆ ਹੈ ਨਾ। ਕੋਈ ਔਡਰ ਕਰਦਾ ਉਹਨੂੰ ਉਨੇ ਟਾਈਮ 'ਚ ਬਣਾ ਕੇ ਦੇਣਾ ਵਾ, ਫਿਰ ਤੁਹਾਨੂੰ
टाइम अपना एडजस्ट करना होंदा है क्योंकि मैं जॉब भी करदी हां नाल ते मैं ये भी काम करदी हां। ਇੱਥੇ ਪਾਣੀ ਵਾਂਗੂ ਆਪਾਂ ਥੋੜਾ ਜਿਹਾ ਨੂੰ ਕਰਨ ਵਾਸਤੇ ਮੈਂ ਜਸਟ ਵੈਸੇ ਡਾਟ ਹੀ ਲਗਾਤੇ ਸੀਗੇ, ਪਰ ਰੈਂਡਮਲੀ ਲਗਾ ਸਕਦੇ ਆ ਤੁਸੀਂ। ਪਲੀਜ਼ ਮੇਰੀ ਰਿਕੁਐਸਟ ਹੈ ਕਿ ਪਲੀਜ਼ ਮੈਨੂੰ ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਓ, ਹੌਸਲਾ ਵਧਦਾ ਹੈ। ਪਰ ਪ੍ਰੋਮਿਸ ਆ ਕਿ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਪੱਕਾ ਦੱਸੂੰਗੀ ਇੱਕ ਨਵਾਂ ਤਰੀਕਾ ਤੁਸੀਂ ਪ੍ਰੋਮਿਸ ਨਹੀਂ ਕਰ ਸਕਦੇ ਹੋ। ਤੁਸੀਂ ਉਹਦੇ ਲਈ ਮੈਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਲਾਈਕ ਕਮੈਂਟ ਜ਼ਰੂਰ ਕਰਿਓ ਮੈਨੂੰ। ਇਹ ਬਹੁਤ ਈਜ਼ੀ ਤਰੀਕਾ ਆ। ਇਸ ਵੀਡੀਓ ਤੋਂ ਬਾਅਦ 'ਚ ਅਗਲੀ ਮੇਰੀ ਵੀਡੀਓ ਮੈਂ ਜ਼ਰੂਰ ਪਾਵਾਂਗੀ। ਤੁਸੀਂ ਮੈਨੂੰ ਕਮੈਂਟਾਂ 'ਚ ਦੱਸਿਓ। ਜਦੋਂ ਤੁਹਾਡੇ ਜ਼ਿਆਦਾ ਕਮੈਂਟ ਆਉਣਗੇ ਫਿਰ ਮੈਂ ਤੁਹਾਨੂੰ ਆਈਡੀਆ ਜ਼ਰੂਰ ਦੱਸੂੰਗੀ, ਕਿਉਂਕਿ ਜਿੰਨੇ ਵੀ ਨੇਲਸ ਆਰਟ ਆ ਉਹਨਾਂ ਨੂੰ ਪਤਾ ਵਾ ਕਿ ਇੱਕ ਹੁੰਦਾ ਟਾਈਮ ਲੱਗਦਾ ਹੈ। ਕਿ ਤੁਸੀਂ ਪਹਿਲਾਂ ਮੈਟ ਪਾਊਡਰ ਯੂਜ਼ ਕਰਨਾ ਜਾਂ ਜਿਵੇਂ ਵੀ ਆ ਉਹਨੂੰ ਕਿੰਨਾ ਟਾਈਮ ਲੱਗਦਾ ਵਾ। ਸੋ ਇਸ ਕਰਕੇ ਮੈਂ ਤੁਹਾਨੂੰ ਈਜ਼ੀ ਤਰੀਕਾ ਦੱਸੂੰਗੀ ਜਿਹਦੇ ਨਾਲ ਤੁਹਾਡਾ ਟਾਈਮ ਬਚੂਗਾ। ਸੋ ਪਲੀਜ਼ ਮੇਰੇ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ ਚੈਨਲ ਨੂੰ, ਫੋਲੋ ਫॉर मोर वीडियोस। थैंक यू। आई होप ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਊਗੀ। ਪਰ ਮੈਨੂੰ ਹੈ ਨਾ ਬੋਲਣਾ ਵੀ ਥੋੜ੍ਹਾ ਜਿਹਾ ਔਖਾ ਲੱਗਦਾ ਆ, ਮੈਂ ਸ਼ਾਈ ਹੋ ਜਾਂਦੀ ਆ, ਇੰਨਾ ਕੌਨਫੀਡੈਂਸ ਨਹੀਂ ਹੈਗਾ ਕਿਉਂਕਿ ਪਹਿਲੇ ਕਦੇ ਇੱਦਾਂ ਦਾ ਕੁਛ ਕਰਿਆ ਨਹੀਂ। ਸੋ ਪਲੀਜ਼ ਮੇਰੀ ਇਹ ਵਾਲੇ ਨੇਲਸ ਆਪਣੇ ਰੈਡੀ ਹੋ ਗਿਆ, ਬੜੇ ਪਿਆਰੇ ਬਣੇ ਆ। ਪਲੀਜ਼ ਤੁਸੀਂ ਵੀ ਦੱਸਿਓ ਮੈਨੂੰ ਕਿੱਦਾਂ ਦੇ ਲੱਗੇ ਤੁਹਾਨੂੰ। ਅਤੇ ਉੱਤੇ ਹੁਣ ਬਸ ਆਪਾਂ ਟੌਪ ਕੋਟ ਲਾ ਲੈਣਾ ਆ ਅਤੇ ਇਹ ਨੇਲਸ ਆਪਣੇ ਰੈਡੀ ਆ। ਅਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੈਨੂੰ ਤੁਸੀਂ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਅਤੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦੇ ਲੱਗੇ ਇਹ ਵਾਲੇ ਨੇਲਸ।
Thank you.